बिस्मिल्लाहिर्रहमानिर्रहीम। शुरू अल्लाह के नाम से जो बड़ा मेहरबान नहायत रहम करने वाला है। दोस्तों बुजुर्गों, आप देख रहे हैं अपना यूट्यूब चैनल एंड फेसबुक पेज बिजनेस टॉक्स ऑफिशियल। मैं तोड़ा मेजबान एजी अजहर खान, मेरी तरफ सभी भाइयों और बुजुर्गों को अस्सलाम वालेकुम व रहमतुल्लाहि व बरकातहू। काफी दोस्तों की ख्वाहिश और ये थी कि एजी भाई, आप काफी देर हो चुकी है, आलू का सीजन जा रहा है, आप आलू की वीडियो नहीं बना रहे, क्या वजह बन गई? असल उसकी वजह कोहरा थी और कोहरे की वजह से आलू बिल्कुल खत्म हो चुका था, उतना आलू निकल नहीं रहा था, जिसकी वजह से फार्मर यानी कि जिम्मेदार भाई ने कदम नहीं उठाया। लेकिन अभी से ये स्टार्ट हो चुका है और उसके लिए हम आपकी खिदमत में दोबारा हाजिर हो चुके हैं। तो चलते हैं इरफान साहब के पास और उन्हीं की जबानी सबको जानेंगे। वीडियो को मुकम्मल देखना है, वीडियो को स्किप नहीं करना, तो इंशाल्लाह अपने भाइयों को जरूर फायदा मिलेगा और दुआएं भी देंगे इंशाल्लाह। तो अस्सलाम वालेकुम। वालेकुम सलाम जी। इरफान साहब की हाल है? शुक्र अल्लाह दा जी, करम रब दा। तबीयत है तो ठीक ने? ठीक ठाक जी। बच्चे भी ठीक ने? ओ सब खैर, मेरे रब दा करम है। जरा सब तो पहला अपना नाम और एड्रेस अच्छे तरीके दे नाल मेरी फैमिली नु समझाओ। मेरा नाम इरफान है, जिला उकाड़ा, तहसील दुपालपुर। अगे भी मेरा एड्रेस चलदा पिया यूट्यूब पे बच्चा दी वीडियो च। अच्छा। अगर दुपालपुर लो आंदे ने ते 35 किलोमीटर पिछे आना पैंदा ठी मोड़ शहर तो 8 किलोमीटर अगे। अच्छा। पेट्रोलियम चौकी है मेन ते 1 किलोमीटर अंदर पिंड है मेरा चौक बलोचा वाली दो डी मशहूर है। अच्छा, ये पिंड दे नाम मशहूर है। हां जी, जे अगर लाहौर लो आंदे ते 104 किलोमीटर अगे। अच्छा अच्छा, कसूर रोड ते। कसूर रोड ते। हां जी। अच्छा इरफान भाई, आलू दे लेट आन दी असल वजह की है? आलू दी लेट होन दी असल वजह भाई जी, मौसम रहने खराब। अच्छा। विचो कोई बारिशा भी हो गई सन। हां, उंदी वजह करके ना पैंदा आलू हो गए सन गिल्ले। अच्छा। ओ मौसम नहीं खुले ना पैंदा, मौसम खुला ना ते पहले सुखा ना तो आलू पटीने सन। हां बिल्कुल सही गल है। पहले गिल्ली होन दी वजह तो ना पैंदा जेड़ा ना आलू पटीचे दी छे। आलू पटीचे ने। दूसरी गल है भया, हुन ठंड ज्यादा पई है, कोरे सन। अच्छा। कोरे पैन होने की वजह तो आलू गए ने सड़। सड़ गए ने। सड़ गए ने, आलू की तादाद बहुत घट। हाँ, तीन किले के आलू आए पे ने। हाँ, तीन किले के आलू ने। नहीं तो 100 बोरी किले चो निकलती है। अच्छा। ते आ 150 भी नहीं होनी। 150 भी नहीं होनी। हाँ जी। इन्हें अगे अपना दिसंबर जो कम स्टार्ट आलूआं हो जाता है। उन्हें आलू पटाया जाता है जी। अच्छा अच्छा। ते हुण माशाल्लाह गोली आलू मेरी फैमिली वास्ते, आपकी फैमिली वास्ते। जी जी। किस रेट से लेते आए? मैं आपकी फैमिली का साहब हुण तक मैं बड़े भरावां दे फोन भी आंदे रहे ने। अच्छा। मैं उन्हें यह गल कहंदा रहा भी एक हफ्ता खलो जो आलू सस्ता हुंदा। अच्छा। एक हफ्ता खलो जो, महीना हो गया मैं इन्हें इंज कहंदा कहंदा कहते यानी कि झूठ साढ़े नहीं वजदा, झूठ अपने को नहीं वजदा वजदा बिल्कुल सही गल है। कहंदा भी आपां रेट दियां दे लो, जदों है नहीं एक चीज चीज महंगी ਹੁੰਦਾ ਫਾਇਦਾ ਕੋਣੀ ਦਾ? ਕੋਈ ਫਾਇਦਾ ਨਹੀਂ ਦਾ। ਤੇ ਹੁਣ ਮਜ਼ੀਦ ਮੈਨੂੰ ਆ ਕੇ ਕੇ ਨਾ ਪੈਂਦਾ ਵੀਡੀਓ ਲਾਣੀ ਪੈਗੀ, ਕਿਉਂ 8 ਰੁਪਏ ਕਿਲੋ ਹੈ ਰੇਟ। ਅੱਛਾ। ਇਸ ਤੋਂ ਥੱਲੇ ਜਿਹੜਾ ਨਾ ਅਜੇ ਤੱਕ ਨਹੀਂ ਜਾਣਾ, ਹੋ ਸਕਦਾ ਹੈ ਹਫਤੇ ਬਾਅਦ ਸਸਤਾ ਹੋ ਜਾਏ। ਯਾਨੀ ਕਿ 8 ਰੁਪਏ ਕਿਲੋ ਤੁਸੀਂ ਆਲੂ ਗੋਲੀ ਦੋਗੇ ਜਾਂ ਰਾਸ਼ਨ ਵਾਲਾ ਆਲੂ ਇਹ ਦੋਗੇ? ਨਹੀਂ ਜੀ, ਇਹ ਆਲੂ ਪਿਆ ਹੈ। ਇਹ ਆਲੂ ਪਿਆ ਜੀ, ਯਾਨੀ ਕਿ ਇਹ ਗੋਲੀ ਆਲੂ। ਹਾਂ ਜੀ। ਅੱਛਾ, ਇਹ ਗੋਲੀ ਆਲੂ ਤੁਸੀਂ ਦੋਗੇ? ਮਾਸ਼ਾਅੱਲਾ ਜੀ। ਇਹ ਵਿੱਚ ਡਿਲੀਵਰੀ ਦੋਗੇ ਜਾਂ ਡਿਲੀਵਰੀ ਤੋਂ ਬਗੈਰ ਦੋਗੇ? ਤੇ ਬੋਰੀ 'ਚ ਵਜ਼ਨ ਕਿੰਨਾ ਹੋਏਗਾ? ਬੋਰੀ ਤੋਂ ਵਜ਼ਨ ਤਾਂ ਆਪਾਂ ਦੇਈਏ ਨੇ, ਜੇ ਆਪਾਂ ਬੋਰੀ ਦਾ ਰੇਟ ਲੈਣਾ। ਹਾਂ ਇਹ ਵੀ ਗੱਲ ਸਹੀ ਹੈ। ਜਦੋਂ 1 ਕਿਲੋ ਤੇ ਹੋ ਜਾਣੀ ਹੈ ਸਾਰੀ ਗੱਡੀ ਕੰਡੇ ਤੇ ਚਲੀ ਜਾਣੀ ਹੈ। ਹਾਂ ਸਹੀ ਗੱਲ ਹੈ। ਉੱਥੇ ਸਾਰੀ ਕਲੀਅਰ ਹੋ ਜਾਣੀ, ਆਪਾਂ ਕਿਲੋ ਦਾ ਪੈਸੇ ਲੈਣੇ ਨੇ। ਹਾਂ ਕਿਲੋ ਦੇ। ਹਾਂ 8 ਰੁਪਏ ਕਿਲੋ ਦੇ ਨੇ, ਲੋਡਿੰਗ ਬਾਹਰ ਦਾਣੇ ਦਾ ਖਰਚਾ ਉਹ ਮੇਰਾ ਹੈ। ਅੱਛਾ। ਸਿਰਫ ਉਹਨਾਂ ਗੱਡੀ ਦਾ ਕਿਰਾਇਆ ਦੇਣਾ ਹੈ। ਅੱਛਾ ਅੱਛਾ। ਜੇ ਅਗਰ ਮਜ਼ਾ ਲੈਣੀ ਹੈ 14 ਟਨ ਵਾਲੀ ਗੱਡੀ, ਉਹਦਾ 5000 ਰੁਪਏ ਐਡਵਾਂਸ ਹੈ। ਅੱਛਾ। ਜੇ ਅਗਰ ਕੋਈ 10 ਵੀਲਰ ਲੈਣਾ ਚਾਹੁੰਦਾ ਹੈ ਉਹਦਾ 10000 ਰੁਪਏ ਐਡਵਾਂਸ ਹੈ। ਅੱਛਾ ਅੱਛਾ, ਬੜੀ ਗੱਲ ਹੈ ਮਾਸ਼ਾਅੱਲਾ ਜੀ, ਸਾਫ਼ ਗੱਲਾਂ ਤੁਸੀਂ ਕਰਦੇ ਜੇ। ਅੱਛਾ, ਇਹ ਹੁਣ ਅੱਜ ਕੱਲ੍ਹ ਲੋਕ ਖਰੀਦਣ ਮਤਲਬ ਕੋਈ ਦੋਸਤ ਜ਼ਰਾਤ ਨਹੀਂ ਵੀ ਜਾਣਦੇ ਜੀ, ਇਹ ਕਿੰਨਾ ਕਿੰਨਾ ਚੀਜ਼ਾਂ ਨੂੰ ਖਿਲਾਇਆ ਜਾਂਦਾ? ਤੁਸੀਂ ਤਾਂ 2-3 ਸਾਲ ਤੋਂ ਕੰਮ ਕਰ ਰਹੇ, ਜੇ ਕੋਈ ਦੋਸਤ ਜ਼ਰਾਤ ਨਵੇਂ ਵੀ ਨੇ, ਇਹ ਵੀ ਤਾਂ ਕੱਟਿਆਂ ਨੂੰ ਵੱਛਿਆਂ ਨੂੰ ਮੱਝਾਂ ਨੂੰ ਖਿਲਾਇਆ ਜਾ ਸਕਦਾ? ਇਹ ਪਈ ਜੀ ਹਰ ਜਾਨਵਰ ਹੀ ਖਾ ਸਕਦਾ। ਅੱਛਾ। ਜੇ ਲੇਕਿਨ ਜਿਹੜਾ ਲਿਆਰਾ ਹੈ ਉਹਨੂੰ ਤਦਾਦ ਦੇ ਹਿਸਾਬ ਨਾਲ ਪਾਣਾ ਪੈਂਦਾ, ਮਤਲਬ 5 ਕਿਲੋ ਤੋਂ ਜ਼ਿਆਦਾ ਨਹੀਂ ਪਾਣਾ ਪੈਂਦਾ, ਕਿਉਂ ਲਿਆਰਾ ਹੈ। ਹਾਂ ਸਹੀ ਗੱਲ। ਤੇ ਉਹ ਤੁਸੀਂ ਐਵੇਂ ਇਸਤੇਮਾਲ ਕਰਨਾ ਲਿਆਰੇ ਨੂੰ ਜਿਵੇਂ ਤੁਸੀਂ ਖਲ ਪਾ ਰਹੇ ਜੀ। ਅੱਛਾ। ਤੇ ਦੁੱਧ ਦੀ ਜਿਹੜਾ ਨਾ ਵੰਡੇ ਨਾਲੋਂ ਜ਼ਿਆਦਾ ਗਰੋਥ ਇਹਦੇ ਚ ਦੇ ਦਾ, ਦੁੱਧ ਨੂੰ ਜ਼ਿਆਦਾ ਵੰਡੇ ਨਾਲੋਂ ਜ਼ਿਆਦਾ ਦੁੱਧ ਵਧਾਏ ਦਾ, ਵੰਡੇ ਦੀ ਨਿਸਬਤ ਦੁੱਧ ਜ਼ਿਆਦਾ ਦੇਗਾ। ਹਾਂਜੀ। ਆਲੂ ਖਲਾਣ ਦੀ ਵਜ੍ਹਾ ਤੋਂ। ਬਕਾਇਆ ਬੱਚੇ ਤੇ ਕੱਟੇ
ਇਹਨਾਂ ਨੂੰ ਤਾਂ ਫਿਰ ਐਵੇਂ ਜਮ ਸਮਝੋ ਜਿਵੇਂ ਫੀਡ ਗੋਸ਼ਤ ਵਾਲੀ ਪੈ ਰਹੀ ਹੈ। ਅੱਛਾ ਉਹਨੂੰ ਵੀ ਕੱਟ ਜਾਏਗਾ। ਅੱਛਾ ਇੱਕ ਗੱਲ ਹੋਰ ਸਾਨੂੰ ਦੱਸੋ, ਸਾਡੀ ਫੈਮਿਲੀ ਨੂੰ, ਸਾਡੀ ਫੈਮਿਲੀ ਨੂੰ ਇਹ ਦੱਸੋ, ਜਿਵੇਂ ਹੁਣ ਆਹ ਆਲੂ ਹੈ, ਹਾਂਜੀ, ਇਹਦਾ ਸਾਈਜ਼ ਕੀ ਹੈ ਤੇ ਇਹਨੂੰ ਧੋ ਕੇ ਖਿਲਾਉਣਾ ਚਾਹੀਦਾ ਜਾਂ ਵੈਸੇ ਖਿਲਾਉਣਾ ਚਾਹੀਦਾ? ਇਹ ਪਈ ਦੀ ਆ ਵੇਖੋ ਨਾ, ਢੇਰੀ ਲੱਗਿਆ ਪਿਆ। ਹਾਂ, ਇਹਦੇ ਵਿੱਚ ਹੁਣ ਦੁਬਾਰਾ ਫਿਰ ਪੈਕਿੰਗ ਹੋਣਾ ਤੋੜੇ ਚ। ਅੱਛਾ, ਜਿਹੜੀ ਮਿੱਟੀ ਇਹਦੇ ਚ ਹੈਗੀ ਏ ਉਹ ਲੇਬਰ ਨੇ ਕੋਈ ਡਿਲ ਡੁਲ ਹੈਗਾ, ਲੇਬਰ ਨੇ ਇੱਥੇ ਬਾਹਰ ਕੱਢ ਦੇਣਾ। ਅੱਛਾ, ਗੰਦਾ ਆਲੂ ਬਾਹਰ ਕੱਢ ਦੇਣਾ। ਆ ਵਿੱਚ ਜਿਹੜੇ ਨੇ ਨਾ ਇਸ ਸੀਜ਼ਨ ਇਹ ਚੀਜ਼ਾਂ ਨੇ ਜਿਹੜੀਆਂ ਹੈ ਆ ਬੁੱਚੜ ਜਾਏ, ਬਕਾਇਦਾ ਬੁੱਚੜ ਇਹ ਬਾਹਰ ਨਿਕਲ ਜਾਣੇ ਨੇ। ਅੱਛਾ, ਸਾਫ ਆਲੂ ਪੈਕ ਹੋਣਾ ਹੈ, ਉਹ ਵੀ ਜਾਲੀ ਚ। ਜਾਲੀ ਚ ਉਹਨੂੰ ਸੁਰਾਖ ਹੁੰਦੇ ਨੇ, ਉਹਦੇ ਵਿੱਚੋਂ ਜੇਕਰ ਕੋਈ ਮਿੱਟੀ ਬਰੀਕ ਚਲੀ ਗਈ ਏ, ਉਹ ਲੋੜ ਕਰਨ ਲੱਗਿਆ, ਲਾਵਣ ਲੱਗਿਆ, ਵਿੱਚੋਂ ਨਿਕਲਦੀ ਰਹਿੰਦੀ ਹੈ। ਅੱਛਾ ਅੱਛਾ, ਸਾਫ ਸੁਥਰਾ, ਇਹਨੂੰ ਧੋਵਣ ਦੀ ਲੋੜ ਹੀ ਕੋਈ ਨਹੀਂ। ਆ ਵੇਖੋ ਨਾ, ਇਹ ਪਹਿਲੇ ਮਿੱਟੀ ਤੋਂ ਸਾਫ ਹੈ, ਪਹਿਲੇ ਹੀ ਸਾਫ ਹੈ। ਹਾਂ, ਇਹਦੇ ਕੋਈ ਲੋੜ ਹੀ ਨਹੀਂ ਮਿੱਟੀ ਦੀ, ਜੇਕਰ ਤੁਸੀਂ ਉਹ ਇਹਦੇ ਮਿੱਟੀ ਦੀ ਲੋੜ ਦੀ ਧੋਣ ਦੀ, ਧੋਣ ਦੀ ਲੋੜ ਕੋਈ ਨਹੀਂ ਦੀ। ਜਿੰਨੇ ਜਿਹੜੇ ਜਾਨਵਰਾਂ ਨੂੰ ਖਾਣਾ ਹੈ ਨਾ, ਉਹਦੀ ਦੇ ਵਿੱਚ ਮਿੱਠਾ ਸੋਡਾ ਸੱਟ ਦਿਓ। ਹਾਂ, ਕੋਈ ਲੋੜ ਹੀ ਨਹੀਂ ਉਹ ਡਿਵਰਮਿੰਗ ਕਰਨ ਦੀ, ਉਹ ਵੀ ਬਚਤ ਹੋ ਜਾਂਦੀ। ਉਹ ਤਾਂ ਗੱਲ ਥੋੜੀ ਸਹੀ ਹੈ। ਹਾਂਜੀ, ਮਿੱਠਾ ਸੋਡਾ ਸੱਟਣ ਦਾ ਮਤਲਬ ਆਬਾਦੀ ਤੋਂ ਬਚਣਾ, ਆਬਾਦੀ ਤੋਂ ਬਚਣਾ, ਯਾਨੀ ਕਿ ਜਾਨਵਰ ਨੂੰ ਮੂੰਹ ਚ ਗਾਲੀ ਚ ਜਗ ਜੀ ਵਾਹਣ ਲੱਗ ਪੈਂਦਾ, ਉਹਦੇ ਨੂੰ ਬਿਹਤਰ ਪਾਣੀ ਦੇ ਵਿੱਚ ਹੀ ਸੱਟ ਦੋ ਮਿੱਠਾ ਸੋਡਾ। ਜੇ ਨਹੀਂ ਸੱਟ ਸਕਦੇ, ਅਗਰ ਕਿਸੇ ਜਾਨਵਰ ਨੂੰ ਵਾਧਾ ਘਾਟਾ ਹੋ ਜਾਂਦਾ, ਜੇ ਫਾਰਾ ਆ ਜਾਂਦਾ, ਉਹਦਾ ਸਭ ਤੋਂ ਆਸਾਨ ਫਾਰਮੂਲਾ ਮੈਂ ਦੱਸ ਦਿੰਦਾ, ਕਿਉਂਕਿ ਸਾਡੇ ਤਜਰਬੇ ਅਸੀਂ ਕੀਤੇ ਹੋਏ ਨੇ, ਅਸੀਂ ਤਾਂ ਪੁਰਾਣੇ ਖੁੰਗ ਆ। ਤੇ ਗੱਲ ਬੋਤਲ ਕੱਚ ਦੀ ਲਵੋ, ਉਹਦੇ ਵਿੱਚ ਪਾਣੀ ਅੱਧਾ ਲਵੋ, ਅੱਧਾ ਕੌੜਾ ਤੇਲ ਲਓ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜਾਨਵਰ ਦੇ ਗਲੇ ਦੇ ਵਿੱਚ ਸੱਟ ਦਿਓ। ਇਵੇਂ ਗੱਲ ਹੈ ਜੀ? ਫਿਰ ਉਸ ਤੋਂ ਬਾਅਦ ਨਮਕ ਮਾਰ ਦਿਓ ਤੇ ਠੀਕ 2-3 ਮਿੰਟ ਚ ਫਾਰਾ ਖਤਮ, ਉਸੇ ਲਈ ਖਤਮ ਹੋ ਜਾਂਦਾ, ਜਾਂ ਪਾਣੀ ਅੰਦਰ ਗਿਆ ਨਹੀਂ ਤੇ ਉਹਨੇ ਉਸੇ ਲਈ ਖਤਮ ਫਾਰਾ ਖਤਮ ਹੋ ਜਾਂਦਾ। ਲੇਕਿਨ ਬਾਅਦ ਉਗਾ ਦੋਸਤ ਜਰਾ ਪਰੇਸ਼ਾਨ ਹੋ ਜਾਂਦੇ, ਪਤਾ ਨਾ ਕੀ ਬਣ ਗਿਆ ਸਾਡਾ ਜਾਨਵਰ ਨਾ ਮਰ ਜਾ, ਲੇਕਿਨ ਐਸੀ ਕੋਈ ਐਸੀ ਮਸਲਾ ਨਹੀਂ। ਮਿੱਠੇ ਸੋਡੇ ਦਾ ਖਾਸ ਖਿਆਲ ਰੱਖਣਾ, ਇਹ ਗੱਲ ਹੈ, ਮਿੱਠੇ ਸੋਡੇ ਦਾ ਖਾਸ ਖਿਆਲ ਰੱਖਣਾ। ਉਹਦੇ ਨਾਲ ਜੋ ਵਿੱਚ ਖਾਂਦਾ ਰਹਿੰਦਾ ਨਾ ਜਾਨਵਰ, ਉਹਦੇ ਨਾਲ ਚਰਾ ਜ਼ਿਆਦਾ ਕਰਦਾ ਰਹਿੰਦਾ। ਅੱਛਾ, ਇੱਕ ਟਾਈਮ, ਇਹ ਜ਼ਿਆਦਾ ਨਹੀਂ, ਤੁਸੀਂ 24 ਘੰਟੇ ਆਲੂ ਨਹੀਂ ਪਾਣੇ, ਇੱਕ ਟਾਈਮ ਆਲੂ ਪਾਣਾ, ਇੱਕ ਟਾਈਮ ਤੂੜੀ ਪਾਣੀ। ਤੂੜੀ ਦੇ ਨਾਲ ਆਲੂ ਇਸਤੇਮਾਲ ਹੋ ਜਾਣ, ਉਹਦੇ ਨਾਲ ਬਹੁਤ ਘੱਟ ਕਰ ਲੱਗਦੀ ਹੈ, ਗਰੋਥ ਜ਼ਿਆਦਾ ਹੁੰਦੀ। ਹਾਂ, ਇਹ ਵੀ ਗੱਲ ਪੁਆਇੰਟ ਵਾਲੀ ਤੁਸੀਂ ਕੀਤੀ ਹੈ, ਮਾਸ਼ਾਅੱਲਾ। ਅੱਛਾ, ਇਹਦੀ ਤੁਹਾਡੀ ਕੀ ਗਾਰੰਟੀ ਹੋਏਗੀ ਆਲੂ ਜਾ ਕੇ ਤੁਸੀਂ ਖਰਾਬ ਤਾਂ ਨਹੀਂ ਵਿੱਚ ਦਿਓਗੇ? ਭਾਈ ਜੀ, ਖਰਾਬ ਆਪਾਂ ਨਾ ਆਲੂ ਅੱਜ ਤੱਕ ਭੇਜਿਆ ਤੇ ਨਾ ਹੀ ਆਪਾਂ ਭੇਜਣਾ ਖਰਾਬ ਆਲੂ। ਉਸ ਚੀਜ਼ ਦੀ ਗਾਰੰਟੀ ਦਿਆਂ ਦੇ, ਖਰਾਬ ਆਲੂ ਹੋਵੇ ਆਪਦੇ ਬੰਦੇ ਪੈਸੇ ਲੈ ਜਾ ਸਕਦੇ ਨੇ। ਅੱਛਾ, ਖਰਾਬ ਆਲੂ ਹੋਵੇ ਤਾਂ ਬੰਦੇ ਲੈ ਜਾ ਸਕਦੇ ਨੇ ਪੈਸੇ? ਐਡਵਾਂਸ ਜਿਹੜਾ ਇਸ ਚੀਜ਼ ਦਾ ਮੈਂ ਲੈ ਰਿਹਾ, ਜਿਹੜੇ ਬੰਦੇ ਨੇ ਮਾਲ ਲੈਣਾ ਹੈ ਐਡਵਾਂਸ, ਇਸ ਤਾਂ ਵਾਸਤੇ ਲਈਦਾ ਵੀ ਤਾਂ ਕਿ ਗੱਡੀ ਆ ਜਾਂਦੀ ਏ, ਗੱਡੀ ਲੋਡ ਹੋ ਜਾਂਦੀ ਏ। ਬੰਦਾ ਅਗਲਾ ਕਹਿੰਦਾ ਜੀ ਮੈਨੂੰ ਤਾਂ ਆਲੂ ਫਲਾਣਾ ਬੰਦਾ ਸਸਤਾ ਦੇ ਰਿਹਾ, ਹੁਣ ਜਿਹੜੀ ਗੱਡੀ ਲੋਡ ਹੋਣ ਦਾ ਖਰਚਾ, ਗੱਡੀ ਆਵਣ ਦਾ ਖਰਚਾ, ਉਹ ਮੈਂ ਕਿੱਥੋਂ ਦੇਣਾ? ਮੈਂ ਉਹੀ ਐਡਵਾਂਸ ਚੁੱਕ ਕੇ ਉਹਨੂੰ ਦੇਣਾ ਵੀ ਤੂੰ ਜਾ ਬਈ ਆਪਦੇ ਘਰ। ਆ, ਸਹੀ ਗੱਲ ਹੈ, ਯਾਨੀ ਕਿ ਐਡਵਾਂਸ ਇਸ ਚੀਜ਼ ਦਾ। ਫਿਰ ਬੰਦੇ ਦੀ ਇੱਕ ਜ਼ੁਬਾਨ ਹੁੰਦੀ ਹੈ ਵੀ ਮੈਨੂੰ ਪਤਾ ਹੋਵੇ ਮੈਂ ਉਹਨਾਂ ਨੂੰ ਮਾਲ ਦੇਣਾ, ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਮਾਲ ਲੈਣਾ। ਹਾਂ, ਸਹੀ ਗੱਲ ਹੈ। ਤੇ ਜਿਹੜੀ ਪੇਮੈਂਟ ਹੈ ਐਡਵਾਂਸ, ਪਹਿਲੇ ਐਡਵਾਂਸ ਹੋਣਾ, ਬਕਾਇਆ ਜਿਹੜੇ ਗੱਡੀ ਕੰਡੇ ਤੇ ਚਲੀ ਜਾਣੀ ਹੈ ਉੱਥੇ ਪੇਮੈਂਟ ਕਲੀਅਰ ਹੋਣੀ ਹੈ। ਉੱਥੇ ਪੇਮੈਂਟ ਕਲੀਅਰ ਹੋਏਗੀ? ਹਾਂਜੀ, ਕੰਡੇ ਦੀ ਪਰਚੀ ਚਲੀ ਜਾਏਗੀ ਵਟਸਐਪ। ਅੱਛਾ ਅੱਛਾ, ਕੰਡੇ ਦੀ ਪਰਚੀ ਵਟਸਐਪ ਚਲੀ ਜਾਏਗੀ, ਉੱਥੇ ਹਿਸਾਬ ਹੋ ਜਾਏਗਾ, ਆਪਦੀ ਆਨਲਾਈਨ ਪੇਮੈਂਟ ਕਰਵਾਉਣ ਗੱਡੀ ਉਹਨਾਂ ਕੋਲ ਪਹੁੰਚ ਜਾਏਗੀ। ਕੱਡੇ ਜੋ ਤੁਸੀਂ ਪਰਚੀ ਲਿਜਾਣੀ ਹੈ, ਆਇਆ ਕਿ ਗੱਡੀ ਖਾਲੀ ਦਾ ਵਜ਼ਨ ਹੋਏਗਾ ਪਹਿਲੇ? ਹਾਂਜੀ, ਉਸ ਤੋਂ ਬਾਅਦ ਦੁਬਾਰਾ ਵਜ਼ਨ ਵਾਲੀ ਦਾ ਹੋਏਗਾ? ਵਜ਼ਨ ਵਾਲੀ ਦਾ ਹੋਏਗਾ। ਕੋਈ ਬੰਦਾ ਉੱਥੇ ਬਹਵਾ ਦੇ ਤਾ ਨਾ? ਕੋਈ ਭਾਈ ਜੀ, ਉਹ ਅਸੀਂ ਜ਼ਿੰਮੇਦਾਰੀ ਦਿਆਂਗੇ, ਜਿਹੜਾ ਵਜ਼ਨ ਉੱਥੇ ਜਾ ਕੇ ਉਹ ਆਪਦੇ ਕੋਲ ਕੰਡਾ ਕਰਾਵਣ, ਵਜ਼ਨ ਜਾਵੇ ਘੱਟ ਹੁੰਦੇ, ਆਪਾਂ ਜ਼ਿੰਮੇਦਾਰ ਹੋਵਾਂਗੇ। ਦੂਸਰੀ ਗੱਲ, ਇੱਕ ਹੋਰ ਚੀਜ਼, ਇੱਥੋਂ ਆਲੂ ਤੁਸੀਂ ਗਲਾ ਦਿੰਦੇ ਵਿੱਚ ਕੋਈ ਖਰਾਬ ਚਲਾ ਜਾਂਦਾ, ਹਾਂਜੀ, ਉਹਦੀ ਜ਼ਿੰਮੇਦਾਰੀ ਕੌਣ ਲਏਗਾ? ਭਾਈ ਜੀ, ਉਹਦੀ ਜ਼ਿੰਮੇਦਾਰੀ ਵੀ ਅਸੀਂ ਲਾਵਾਂਗੇ। ਯਾਨੀ ਕਿ ਉੱਥੋਂ ਜਾਣ ਤੱਕ ਲੈ ਜਾਵੇ, ਫਿਰ ਤੁਹਾਡੀ ਗਾਰੰਟੀ ਖਤਮ ਹੋਣੀ ਹੈ? ਅਸੀਂ ਜਾ ਕੇ ਪੁੱਛਣਾ ਹੈ ਵੀ ਮਾਲ ਚੈੱਕ ਕਰ ਲਓ। ਅੱਛਾ, ਸਹੀ ਹੈ, ਇਹ ਨਹੀਂ ਹੋਗਾ 8 ਦਿਨਾਂ ਬਾਅਦ ਜਾਂ 10 ਦਿਨਾਂ ਬਾਅਦ ਤੁਸੀਂ ਕਹੋ ਜੀ ਰਿਫੰਡ, ਭਾਈ ਤੁਸੀਂ ਮਾਲ ਖਰਾਬ ਭੇਜਿਆ, ਸਾਡਾ ਮਾਲ ਪਾਣੀ ਬਣ ਗਿਆ ਜੀ, ਆਹ ਵੇਖੋ। ਉੱਥੇ ਇਹਨਾਂ ਦੀ ਗਲਤੀਆਂ ਹੁੰਦੀਆਂ ਨੇ ਆਪਦੀਆਂ, ਮਾਲ ਗਿਆ ਉੱਥੇ ਧੁੱਪੇ ਲਵਾ ਤਾ, ਬਸ ਠੀਕ ਹੈ ਮਾਲ ਆ ਗਿਆ, ਉਹ ਨੌਕਰ ਕੋਲ ਲਾਹਦੇ ਨੇ। ਅੱਛਾ, ਅੱਗੋਂ ਉਹਨਾਂ ਨੂੰ ਕਿਹੜਾ, ਉਹਨਾਂ ਨੂੰ ਕਾਹਦੀ ਤਕਲੀਫ ਹੋਣੀ ਵੀ ਸਾਡੇ ਕੋਲ ਪੈਸੇ ਭਰੇ ਨੇ? ਤਕਲੀਫ ਤਾਂ ਉਹਨੂੰ ਇਹਨੇ ਜਿਹਨੇ ਪੈਸੇ ਭਰੇ ਨੇ। ਹਾਂ, ਬਿਲਕੁਲ ਸਹੀ ਗੱਲ ਹੈ। ਦੂਜੇ ਬੰਦੇ ਨੂੰ ਕਾਹਦੀ ਤਕਲੀਫ ਹੈ? ਇਹ ਪਈ ਜੀ, ਤੁਸੀਂ ਇਹ ਵੀ ਸਮਝੋ ਜਿਵੇਂ ਤੁਸੀਂ ਵੰਡਾ ਲਵਾਇਆ। ਹਾਂ, ਸਹੀ ਗੱਲ ਹੈ, ਸਮਝਿਆ ਵੀ ਅਸੀਂ ਆਲੂ ਲਵਾਣੇ ਤੇ ਬਸ ਠੀਕ ਹੈ, ਇਹਨਾਂ ਦੀ ਉੱਥੇ ਕੇਅਰ ਕਰਨੀ ਪੈਂਦੀ ਹੈ, ਛਾਵੇਂ ਲਵਾਓ ਜਿਹੜੀ ਸੇਫ ਜਗ੍ਹਾ ਹੋਵੇ, ਜਿੱਥੇ ਪਾਣੀ ਨਾ ਆਵੇ, ਬਾਰਿਸ਼ ਨਾ ਆਵੇ, ਧੁੱਪ ਵੀ ਨਾ ਲੱਗੇ। ਹਾਂਜੀ, ਅੱਛਾ ਗੱਲ ਕਰ ਰਹੇ, ਵੰਡੇ ਤੋਂ ਸਸਤਾ ਕੰਮ ਪੈਦਾ? ਭਾਈ ਜੀ, ਵੰਡੇ ਤੋਂ ਤਾਂ 2 ਗੁਣਾ ਬਲਕਿ
100% सस्ता पाया सस्ता भी ग्रोथ भी डबल ग्रोथ डबल होने दे ते 400-1400 ग्राम ग्रोथ करता है बच्चा एक दिन दा बंडा 2 किलो खाए 1400 ग्राम नहीं देगा नहीं देगा ये तो गल थोड़ी सच्ची है 65 रुपए दा घट तो घट बंडा 65 रुपए किलो पैंदा पिया ओने नाल तुसी वंडा सैली भी पावना तूड़ी भी पावनी उस बाद वंडा भी पावना हां सही है ये आलू ते तूड़ी बाकी काम खत्म अच्छा हुन अगली गल ए तो गोली आलू दा आपां करलांगे ऐसी के राशन मंदा लेंदा हां जी जिवें आ राशन पिया हां जी हां जी आ राशन सामने पिया ए जा कोई बंदा लेंदा ते फिर इस तरह राशन लवे इथे मेरे कोल आ जावे अच्छा मैं ओनू जिम्मेदार को ले जांदा पसंद को आ जांदा मेरा जेड़ा कमीशन है 30 रुपए बोरी दा होएगा पैसे रखदा जां उन्हां दे पैसे मारदा है गल होई अपनी 70 ग्राम कढ के ओ ना पैंदा छोटा भी बेच आलू पांदा है राशन नहीं देंदा ओदी जिम्मेदारी अपनी ला दे वाह जी वाह क्या बात है जी गल्लां साफ कीतियां ने जी असीं यूट्यूब वाले वीडियो तो असीं लेने इजाजत अगर आपको हमारी वीडियो अच्छी लगे तो लाइक करें शेयर करें दुआ में याद रखें नेक्स्ट वीडियो तक इंतजार करें माशाल्लाह सोना माल आलू लेके आंदे ने ते तो क्योंकि गारंटी है जी माशाल्लाह भाई इरफान जी हर तरह की गारंटी भाई देंदा इरफान भाई माशाल्लाह और दिल खुश हुंदा क्योंकि 3 साल तो अजकल बंदे बड़े फराड़िए भी लगे फिरते हैं बड़े 2 नंबरी भी होंगे उनकी जिम्मेदारी कौन है साड़ी लेकिन मेरी इरफान की गारंटी होएगी माशाल्लाह इरफान की जिम्मेदारी मेरी है जी क्योंकि जिम्मेदारी के नाल ही काम सारे होंगे ने क्योंकि मैनू इहदे यकीन है और भरोसा भी है तो दोवें याद रखो नेक्स्ट वीडियो तक इंतजार करो अस्सलाम अलैकुम व रहमतुल्लाहि व बरकातहू।